ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਲੂਈ ਸਿੰਘ ਹੈ, ਨਿਊਜ਼ੀਲੈਂਡ ਤੋਂ। ਅੱਜ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਮਹੀਨੇ ਦੇ ਵਿੱਚ ਇੱਕ ਵਾਰੀ ਗੁਰੂ ਮਹਾਰਾਜ ਆਇਆ ਕ੍ਰਾਈਸਟਚਰਚ ਤੋਂ। ਇੱਕ ਸਮਾਗਮ ਹੈਗਾ ਇੱਥੇ ਆ ਇਸ ਕਮਿਊਨਿਟੀ ਸੈਂਟਰ ਦੇ ਵਿੱਚ। ਸੋ ਆਓ ਦਰਸ਼ਨ ਕਰਿਓ। ਮੈਨੂੰ ਬਹੁਤ ਖੁਸ਼ ਹਾਂ ਕਿ ਗੁਰੂ ਮਹਾਰਾਜ ਆ ਰਹੇ ਹੈ ਮਹੀਨੇ ਦੇ ਵਿੱਚ ਇੱਕ ਵਾਰੀ, ਕਿਉਂਕਿ ਇੱਥੋਂ ਕ੍ਰਾਈਸਟਚਰਚ ਥੋੜ੍ਹਾ ਦੂਰ ਆ। ਹੁਣ ਅਸੀਂ ਦਰਬਾਰ ਸਾਹਿਬ ਜਾ ਰਹੇ ਹਾਂ ਜ਼ਰਾਵਰ ਸਿੰਘ ਨਾਲ। अपन बीज आपे ही खाहे संत के दुखी को अवर न राखर हार नानक सत भावे तले उबार संत का दुखी उंगल लाए जो जल बिहुन मछली तड़फड़ाए संत का दुखी भूखा नहीं राजे जो अपना खेल आप करने हार दूसर कौन कहे विचार जिस सुनो कृपा करे तिस आप नाम देवट भागी नानक जन से सलोक तो जो से आनप सुरगनो सिमरो हर हर राए। ਇਸ ਟਾਈਮ ਅਸੀਂ ਲੰਗਰ ਹਾਲ ਵਿੱਚ ਹਾਂ। ਚਾਹ ਹੈਗਾ, ਪਕੌੜਾ ਵੀ ਹੈਗਾ। जी ठीक है जी। हाँ मैंने अच्छा लगे है ना, पता सुभाव भी है बड़ा सोहना। ਹੁਣ ਅਸੀਂ ਘਰ ਵਾਪਸ ਪਹੁੰਚ ਗਏ ਗੁਰਦੁਆਰਾ ਤੋਂ। ਅਸੀਂ ਇੱਕ ਦੁਕਾਨ ਗਏ ਸੀ ਫੋਟੋ ਪ੍ਰਿੰਟਿੰਗ ਵਾਸਤੇ। ਫਿਰ ਥੋੜ੍ਹਾ ਟਾਈਮ ਬਾਅਦ ਫਰੇਮਸ 'ਚ ਰੱਖਾਂਗਾ। ਥੋੜ੍ਹਾ ਟਾਈਮ ਤੋਂ ਬਾਅਦ ਮੈਂ ਕੰਮ ਕਰਨ ਜਾ ਰਿਹਾ ਹਾਂ। ਥੋੜ੍ਹਾ ਭੇੜ ਦਾ ਕੰਮ ਹੈਗਾ। ਸੋ ਸੂਨ ਮੈਂ ਆਪਣਾ ਬ੍ਰਦਰ ਨੂੰ ਕਾਲ ਕਰਾਂਗਾ, ਫਿਰ ਅਸੀਂ ਪਲਾਨ ਬਣਾ ਸਕਦੇ ਹਾਂ। ਇਸ ਟਾਈਮ ਮੈਂ ਆਪਣੇ ਗਾਰਡਨ ਵਿੱਚ ਹਾਂ, ਨੁਇਸਤਰਾ ਹਰਦੀਨ, ਅਤੇ ਮੈਂ ਸਾਰੇ ਜੰਗਲੀ ਬੂਟੀ ਸਪਰੇਅ ਕਰ ਰਹੇ ਹਾਂ। ਮੈਂ ਸਪਰੇਅ ਕਰ ਰਿਹਾ ਸੀ, ਫਿਰ ਮੇਰਾ ਭਰਾ ਨੇ ਮੈਨੂੰ ਬੁਲਾਇਆ। ਸੋ ਹੁਣ ਅਸੀਂ ਜਾ ਰਹੇ ਹਾਂ ਥੋੜ੍ਹਾ ਭੇੜਾਂ ਦਾ ਕੰਮ ਵਾਸਤੇ। ਸਾਡੇ ਗੁਆਂਢੀ ਡੇਅਰੀ ਫਾਰਮਸ ਆ। ਇੱਥੇ ਪਿਛਲੇ ਸਾਲ ਸਾਗ ਵੱਧ ਰਹੇ ਸੀ, ਇਸ ਸਾਲ ਔਰ ਰਾਈ ਆ। ਮੇਰੇ ਭਰਾ ਨੇ ਮੈਨੂੰ ਦੱਸਿਆ ਕਿ ਕੁਝ ਭੇੜਾ ਭੱਜ ਗਿਆ ਇੱਥੇ। ਸੋ ਹੁਣ ਮੈਂ ਉਹ ਦੇਖ ਰਿਹਾ ਹਾਂ ਉਹ ਵਾਸਤੇ। ਦੇਖਦੇ ਆ ਕਿੰਨੇ ਭੱਜ ਗਿਆ। ਹਾਂ ਦੇਖੋ ਜੀ, ਮੇਰਾ ਵੱਡਾ ਭਰਾ ਪਹੁੰਚ ਗਿਆ। ਕਿੱਦਾਂ ਵੀਰੇ? How are you? Very good. Yeah. Ben? Yeah. ਇਹ ਆਸਕਰ ਦਾ ਦੋਸਤ ਬੈਨ
How you going, Ben? Yeah, good, thanks. You? Sweet. Yeah, good, thanks. Sure, Peter, where are the sheep? Somewhere in here. I Righto. don't know exactly. Somewhere in the front paddock. Yeah. Glenn told me they jumped out of the sheep yard, so Ah, great. it's going to be fun. Oh, let's go get them. ਇਹ ਸਾਡੇ ਗੁਆਂਢੀਆਂ ਦੇਖੋ ਕਿੰਨੇ ਪੁਰਾਣੀ ਗੱਡੀਆਂ I can't see any sheep, bro. I can. Oh, yeah. ਅੱਛਾ ਦੇਖੋ ਉਹ ਠੇ ਭੇੜਾ ਉਹ ਕਿਉਂ ਭੱਜ ਗਿਆ ਭੇੜਾ ਮੈਨੂੰ ਦਰਵਾਜ਼ੇ ਬੰਦ ਕਰਨ ਦੀ ਲੋੜ ਹੈ so the sheep can come out here and run down the road to our paddock. ਇਹ ਆਪਣੇ ਯਾਰ ਭੇੜਾ ਇੱਥੇ ਆ ਰਹੇ ਹਨ ਇਹ ਅਲਸੀ ਹੈ ਜੀ linseed ਤੇ ਆ ਕਣਕ ਹੈ ਜੀ another wheat field. ਦੇਖੋ ਭੇੜਾ ਆ ਗਿਆ ਹੋ ਗਿਆ Oh, just give it. Upgrade to this. Oh, it's a good sign. Give it. ਮੈਨੂੰ ਦੱਸਿਆ ਕਿ ਕੁਝ ਫੋਟੋਜ਼ ਪ੍ਰਿੰਟ ਕੀਤਾ ਹੈ ਨਾ ਮੇਰਾ ਪਾਪਾ ਜੀ ਮੇਰਾ ਦਾਦਾ ਜੀ ਮੈਂ ਤੇ ਸ਼ਰਨ ਆਪਣੇ ਵਿਆਹ ਤੇ ਮੇਰਾ ਬਚਪਨ ਦਾ ਫੋਟੋ ਇਹ ਮੈਂ ਹਾਂ ਸਾਰਾ ਪਰਿਵਾਰ ਮੇਰੀ ਮਾਂ ਤੇ ਸ਼ਰਨ ਸਾਗ ਪਿਕ ਕਰ ਰਹੇ ਹਨ ਮੇਰੀ ਦਾਦੀ ਜੀ ਦੀ ਵਿਆਹ ਦੀ ਫੋਟੋ ਤੇ ਇੱਕ ਦੋ ਹੋਰ ਮੇਰੀ ਦਾਦੀ ਜੀ ਦਾਦਾ ਜੀ ਮੇਰਾ ਪਾਪਾ ਮੈਂ ਉਹਨਾਂ ਨੂੰ ਨਹੀਂ ਰੱਖ ਸਕਦਾ ਕਿਉਂਕਿ ਬਸ ਮੇਰੇ ਕੋਲ ਇੱਕ ਹੁੱਕ ਹੈਗਾ ਥੋੜਾ ਹੋਰ ਜ਼ਰੂਰੀ ਹੈ ਕੋਈ ਨਾ ਬਾਅਦ ਚ ਕਰਾਂਗਾ ਮੈਂ ਜ਼ਰਾਵਰ ਮੇਰੀ ਕਿਤਾਬ ਬਹੁਤ ਪਸੰਦ ਹੈ ਰੋਜ਼ ਰੋਜ਼ ਉਹ ਇੱਥੇ ਖਰੋ ਕਰਦੇ ਆ ਫਿਰ ਆ ਕਰਦਾ ਚਲੋ ਜੀ ਅਗਲੇ ਵੀਡੀਓ 'ਚ ਮਿਲਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਵਾਸਤੇ wherever you are in the world I hope you had a good day so take care ਕਰੋ ਧਿਆਨ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ